हेलो एवरीवन, की हाल है तुहाडा सारिआं दा। आई होप तुसीं अपने अपने घर दे विच बहुत ही वधिया होंगे ते वीकेंड मना रहे होंगे। वेलकम बैक टू आवर वीकेंड ब्लॉग। वीकेंड ब्लॉग दे विच तुहाडा बहुत बहुत स्वागत है। जिदा कि तुहानूं पता है कि पिछले वीकेंड करवा चौथ दा वर्त सी ते अज दा ब्लॉग भी साडा करवा चौथ ते होएगा। थोड़ा जा लेट हो गया आ क्योंकि असीं वीकेंड दे वीकेंड ब्लॉग पाने आ ते कुछ मेरा शेड्यूल भी थोड़ा बिजी चल रहा, इस करके मैं 2 हफ्तिआं तो ब्लॉग नहीं पा सकी। इस करके अज मैं ब्लॉग पा रही हाँ करवा चौथ दा। ते प्लीज़ गाइज मेरे चैनल नूं ज़्यादा तो ज़्यादा सबसक्राइब करो, अपनी सपोर्ट दिओ। तो चलो फिर अज दा ब्लॉग शुरू करते हैं, मिलते हैं ब्लॉग दे विच। 1:05 रह गए आ तो मेरे एक हाथ दी फुल हैंड मेहंदी कंप्लीट आ। इतों थोड़ी जी मेरे को गलत हो गई सी तो देखो नाल ही चढ़ती गई है मेहंदी, काफ़ी रंगली मेहंदी आ, फुल हैंड मेहंदी लाई है। इतों हले गिला आ ते अद्धा क सुक गया ते अद्धा क गीला है। ते चलो गाइस हुण आपां सोण लगे हाँ, तो मिलते हैं फिर कल। हेलो गाइस, हुण तां फ्रांस भी मठे आउण लग गए। मैनू 9 साल हो गए फ्रांस आई नूं, अज तक मैनू मठे नहीं मिले हैगे। ते आ 9 सालां दे विच पहली वार मैनू मठे मिले, तो मैं इन्नी ज़्यादा खुश हाँ ते इन्नी ज़्यादा एक्साइटिड हाँ क्योंकि मैनू मठे बहुत सवाद लगते हैं खाण च। तो अज मेरे फेवरेट मिठे मठे भी मिल गए हैं तो आप अज रज के खावे क्योंकि कल तो साडा वर्त आ, रज ही आप खा के अपना मन भर लेना आ। चलो फिर मिलते हैं ठहर के अपने दूसरे गाइस। मैं दूसरे हैंड से ना अपनी मेहंदी लानी सी तो रिद्धिमा पहले ही बह गई, कहती मम्मा मेरे भी मेहंदी लाओ। तो आ देखो मेहंदी लवा के हटी, आ देखो गाइस मेरे जी कल लाई सी मेहंदी और चढ़ गई, थोड़ी जी मेरी उच्चों खराब हो गई आ जिदे नाल कि डिज़ाइन भी नज़र नहीं आ रहा, पर चढ़ी बहुत ज़्यादा आ। तो आप हुण लावांगे थोड़ी देर रुक के मेहंदी, रिद्धिमा ने लवा ली, इन्हां ने तो पहले लाउणी हुंदी आ। तो हुण आप जदों लावांगे दूसरे हैंड ते तुहानूं दूसरा हैंड भी दिखावांगे किद्दां दी लगी आ। तो चलो फिर मिलते हैं। देखो गाइस सोहणी आ, काली काली चलाई पुत पुट टेढ़ा डिज़ाइन लग गया, थोड़ी जी गंदी है। चल कोई नहीं, क्या मैं हले छोटा बच्चा मेरा चलता है। गौरव नूं पता सीगा गिन्नी ने मेहंदी लानी है दूसरे हफ्ते, तो इस करके अज गौरव ने पीजे बना ले कि अज जल्दी गिन्नी फ्री हो जाए क्योंकि कल सवेरे फिर मैं जल्दी उठना है ना, इस करके अज गौरव ने पीजे बनाए हैं। आज गाइस पीज़ा खा लो। पीज़ा खाने तो बाद ना गौरव कहते मैं घर का सारा काम कर दिना वा, तू मेहंदी ला ला। तो ना तुहानू पता लैफ्ट हैंड ना मेहंदी लानी कितनी मुश्किल आ, तो बड़ी हौली हौली लगती आ। तो बाजू तो मैं लगा ली आ, तो हुण मैं हाथ ते लानी पई आ। तो जदों मेहंदी पूरी कंप्लीट होगी हैंड फिर मैं तुहानू दिखाऊंगी कि किवें दी मेहंदी लगती आ लैफ्ट हैंड दे नाल। चलो फिर तुहानू दिखानी आ। ए भाई साहब मैं तो थक गई, उल्टे हाथ से लगाना बहुत ही मुश्किल है, फिर भी मैं इतनी लगाने में तो सफल हुई, गंदी मंदी जैसी भी लगी है अभी इस तरफ रहना लिख करना बाकी है, लगानी बाकी है अभी इस तरफ, तो की करिए हुन की करिए। तो टाइम भी बहुत हो चुका, 11 बज गया, 10 बजे की लगी हुई सी अज। तो हुन हले उल्टा हाथ पिया, मैं कहा थोड़ी सुक जाए क्योंकि जब मैं पुट्ठा कर दी ना हैंड तो आ सारा देखो खिलर जाती, फिर मेहंदी दी ऐसी तैसी हो जाती है। इन्नी मुश्किल पुट्ठे हाथ दे नाल लगाई है फिर सारे मेहंदी का रोब मर जाता क्योंकि मेरे दूसरे हाथ भी इदा ही होया, तो मैं नहीं चाहती कि इधरले हाथ की भी खराब हो, बट फिर भी खराब हो गई आ। तो चलो जो मैं पुट्ठे हाथ लगानी फिर तुहानू दिखानी आ कि किद्दां दी लगी है। ठीक ही लग गई है, जे देखा जाए खब्बे हाथ दे नाल लगाना बहुत मुश्किल आ, बहुत हिसाब ना बहुत सोहनी लग गई है। चलो मिलते हैं फिर दूसरी साइड ला के। लो जी एट लास्ट दूसरे हाथ की मेहंदी हुई फिनिश, ते बड़ी ही औखी लगी आ, मैं तुहानू दस नहीं सकती पर ला ली आ। तो चलो फिर आप मिलते हैं कल सवेरे क्योंकि 12:10 हो गए आ, तो बस हम होर 4 घंटे तक उठ जावे। तो चलो फिर मिलते हैं थानू सवेरे। गौरव ना सवेरे उठ के मेरे वास्ते सरगी तैयार करते होंगे वर्त की, तो गौरव मेरे लिए सरगी तैयार करते पे, तो मैं लगी हाँ ब्रश वगैरह करन। चलो फिर मिल के करते हैं सरगी। सवेर के 5 बज गए, हरियाणा मेरे नाल ही उठ गई आ,
ਸਰਗੀ ਕਰਨ ਵਾਸਤੇ ਅਤੇ ਆਹ ਜਿਹੜੀ ਚੁੰਨੀ ਆ ਇਹ ਮੇਰੇ ਚੁੰਨੀ ਟਾਈਮ ਜਿਹੜੀ ਚੜ੍ਹਦੀ ਹੁੰਦੀ ਉਹ ਆ ਅਤੇ ਸਰਗੀ ਗੌਰਵ ਨੇ ਮੇਰੀ ਸਰਗੀ ਵਾਲੀ ਪਲੇਟ ਮੇਰੀ ਤਿਆਰ ਕਰਤੀ ਆ ਗੌਰਵ ਨੇ ਅਤੇ ਤੁਹਾਨੂੰ ਦਿਖਾਉਂਦੀ ਹਾਂ। ਗੌਰਵ ਨੇ ਮੈਨੂੰ ਫੇਣੀਆਂ ਬਣਾਤੀਆਂ, ਚਾਹ ਬਣਾਤੀ, ਰੋਟੀ। ਮੈਂ ਪਰੌਂਠੀ ਨਹੀਂ ਖਾਂਦੀ ਕਿਉਂਕਿ ਪਰੌਂਠੀ ਨਾਲ ਪਿਆਸ ਲੱਗਦੀ ਆ। ਆਲੂ ਦੀ ਸਬਜ਼ੀ, ਨਾਰੀਅਲ, ਐਪਲ, ਜੋ ਜੋ ਵੀ ਮੇਨ ਹੁੰਦਾ ਸਭ ਕੁਛ ਦੇ ਦਿੱਤਾ। ਪਾਣੀ ਦਾ ਗਲਾਸ, ਪਾਣੀ ਦੀ ਬੋਤਲ ਸਭ ਕੁਛ ਰੱਖਤਾ ਵੀ ਆਪਣੀ ਸਰਗੀ ਕਰ ਲੈ। ਅਤੇ ਗਾਇਸ ਹੁਣ ਮੈਂ ਲੱਗੀ ਹਾਂ ਸਰਗੀ ਕਰਨ। ਸਰਗੀ ਕਰਨ ਤੋਂ ਬਾਅਦ ਮੈਂ ਫਿਰ ਸੋ ਜਾਵਾਂਗੀ। ਤਾਂ ਰਿਆਨਾ ਦੇਖੋ ਮੇਰੇ ਵੱਲ ਕਿੱਦਾਂ ਦੇਖਦੀ ਪਈ ਆ ਕਿ ਮੰਮਾ ਇਕੱਲੀ ਖਾਈ ਜਾਂਦੀ ਆ, ਮੈਨੂੰ ਦਿੰਦੀ ਨਹੀਂ ਪਈ। ਤੁਹਾਨੂੰ ਦਿਖਾਉਂਦੀ ਹਾਂ ਰਿਆਨਾ ਕੀ ਕਰਦੀ ਆ। ਰਿਆਨਾ ਨਾ ਮੇਰੇ ਨਾਲ ਹੀ ਜਲਦੀ ਉੱਠ ਗਈ ਸੀ ਸਵੇਰੇ, ਅਤੇ ਹੁਣ ਉਹਨੇ ਹਰੇਕ ਚੀਜ਼ ਨੂੰ ਨਾ ਮੂੰਹ ਲਾਇਆ, ਅਤੇ ਇਸ ਤਰ੍ਹਾਂ ਮੈਨੂੰ ਵੀ ਇੱਕ ਸਾਥ ਮਿਲ ਗਿਆ ਸਰਗੀ ਕਰਨ ਵਾਸਤੇ। ਕਿਉਂਕਿ ਇਕੱਲੇ ਰੋਟੀ ਖਾਣਾ, ਸਰਗੀ ਸਵੇਰੇ ਸਵੇਰੇ ਕਰਨਾ ਬੜਾ ਅਜੀਬ ਜਿਹਾ ਲੱਗਦਾ ਆ। ਅਤੇ ਚਲੋ ਮਿਲਦੇ ਹਾਂ ਫਿਰ ਸਰਗੀ ਕਰਕੇ। ਰਿਆਨਾ ਦੇ ਨਾਲ ਨਾਲ ਰਿੱਧੀ ਵੀ ਉੱਠ ਕੇ ਆ ਗਈ ਆ ਸਵੇਰੇ ਸਰਗੀ ਕਰਨ। ਪਰ ਇਹ ਕਹਿੰਦੀ ਮੰਮਾ ਮੈਂ ਕੁਛ ਖਾਣਾ ਨਹੀਂ, ਸਿਰਫ ਤੁਹਾਡੇ ਕੋਲ ਬਹਿਣ ਆਇਆ। ਅਤੇ ਹੁਣ ਬਹਿਣ ਆਈ ਆ ਬਸ, ਅਤੇ ਉਹਦਾ ਕੁਛ ਗਵਾ ਸੀ, ਉਹ ਥੱਲੇ ਬਹਿ ਕੇ ਲੱਭਦੀ ਪਈ ਆ। ਕੀ ਹੋਇਆ, ਕੀ ਹੋਇਆ ਰਿਆਨਾ? ਚਲੋ ਗੁੱਸੇ ਹੋ ਗਏ, ਇਹਦਾ ਇਹੀ ਕੰਮ ਆ। ਜਦੋਂ ਇਹਦੀ ਕੋਈ ਚੀਜ਼ ਗਵਾਚ ਜਾਂਦੀ ਜਾਂ ਕੁਛ ਵੀ ਗਲਤ ਹੋ ਜਾਂਦਾ ਤਾਂ ਆਪਣੇ ਆਪ ਨਾਲ ਹੀ ਗੁੱਸੇ ਹੋ ਜਾਂਦੀ। ਰਿੱਧੀ ਨੂੰ ਪੁੱਛ ਕੀ ਹੋਇਆ। ਮੈਨੂੰ ਨਾ ਗਾਇਜ਼ ਆਦਤ ਆ ਕਿ ਮੈਂ ਸਰਗੀ ਕਰਨ ਤੋਂ ਬਾਅਦ ਨਾ ਆਪਣੇ ਸਾਸੂ ਮਾਂ ਨੂੰ ਫੋਨ ਜ਼ਰੂਰ ਲਗਾਉਂਦੀ ਹਾਂ, ਅਤੇ ਮੈਨੂੰ ਤਾਂ ਗੱਲ ਦੇਖੋ ਕਰਨ ਨਹੀਂ ਦਿੰਦੀ। ਵੀ ਰਿਆਨਾ ਲੱਗੀ ਹੋਈ ਆਪਣੀ ਦਾਦੀ ਦੇ ਨਾਲ। ਮੇਰੇ ਨਾਲ ਪੂਰੀ ਸਰਗੀ ਕੀਤੀ ਰਿਆਨਾ ਨੇ, ਇੱਕ ਇੱਕ ਚੀਜ਼ ਪੈਰੀ ਪੈਣੀ ਆ। ਹੋਰ ਸੁਣਾਓ, ਠੀਕ ਹੋ? ਗਲਤ ਬੋਲ ਗਏ। ਆ ਬੈਠੀਆਂ ਵਾ ਲੋ ਜੀ, ਸਰਗੀ ਆਪਾਂ ਕਰ ਲਈ ਆ। ਅਤੇ ਸਰਗੀ ਕਰਨ ਤੋਂ ਬਾਅਦ ਕਹਿੰਦੇ ਹੁੰਦੇ ਸੋਈ ਦਾ ਹੁੰਦਾ, ਹੁਣ ਨੀਂਦ ਬਹੁਤ ਆਉਂਦੀ ਪਈ ਆ। ਹੁਣ ਆਪਾਂ ਲੱਗੇ ਹਾਂ ਸੌਣ, ਅਤੇ ਮਿਲਦੇ ਹਾਂ ਫਿਰ ਤੁਹਾਨੂੰ ਉੱਠ ਕੇ। ਸਟੇ ਟਿਊਨ। ਜਿੱਦਾਂ ਕਿ ਤੁਹਾਨੂੰ ਪਤਾ ਅੱਜ ਸੰਡੇ ਆ, ਗੌਰਵ ਦੀ ਛੁੱਟੀ ਆ, ਅਤੇ ਹੁਣ ਆਪਾਂ ਗੌਰਵ ਵਾਸਤੇ ਚਾਹ ਬਣਾ ਗਏ ਆ। ਮੰਦਰ ਵਿੱਚ ਆਪਾਂ ਜੋਤ ਜਗਾਤੀ, ਪਿੱਛੇ ਪਾਠ ਲੱਗਾ ਹੋਇਆ। ਰਿੱਧੀ ਚਾਹ ਪੀ ਕੇ ਆ ਗਈ, ਕਹਿੰਦੀ ਮੰਮਾ ਮੈਂ ਵੀ ਵੀਡੀਓ 'ਚ ਆਉਣਾ ਆ। ਅਤੇ ਹੁਣ ਆਪਾਂ ਇਹਨਾਂ ਨੂੰ ਨਵਾ ਕੇ, ਘਰ ਦਾ ਸਾਰਾ ਕੰਮ ਕਰਕੇ ਫਿਰ ਆਪਾਂ ਹੋਵਾਂਗੇ ਕਥਾ ਕਰਨ ਵਾਸਤੇ ਰੈਡੀ। ਅਤੇ ਚਲੋ ਫਿਰ ਮਿਲਦੇ ਹਾਂ ਆਪਾਂ ਬਾਅਦ ਵਿੱਚ। ਬਾਏ ਕਰਦੇ ਹਾਂ, ਬਾਏ। ਲਓ ਜੀ, ਮੇਰੀ ਫਰੈਂਡ ਵੀ ਆ ਗਈ ਆ, ਤੁਹਾਨੂੰ ਪਤਾ ਹੋਣਾ ਪਿਛਲੇ ਸਾਲ ਵਾਲੀ। ਹੁਣ ਅਸੀਂ ਇਕੱਠੇ ਹੋ ਕੇ ਤਿਆਰ ਹੋਵਾਂਗੇ, ਤਿਆਰ ਹੋ ਕੇ ਫਿਰ ਤੁਹਾਨੂੰ ਆਪਣੀ ਲੁੱਕ ਦਿਖਾਵਾਂਗੇ। ਅਤੇ ਚਲੋ ਤਿਆਰ ਹੋ ਕੇ ਮਿਲਦੇ ਹਾਂ। ਗਾਇਜ਼ ਹੁਣ ਆਪਾਂ ਹੋਣ ਲੱਗੇ ਹਾਂ ਰੈਡੀ। ਆਹ ਸੂਟ ਆਇਆ ਸੀ ਮੈਨੂੰ ਇੰਡੀਆ ਤੋਂ, ਮੇਰੀ ਸਾਸੂ ਮਾਂ ਨੇ ਭੇਜਿਆ ਸੀ ਕਰਵਾ ਚੌਥ ਦਾ। ਅਤੇ ਚਲੋ ਆਪਾਂ ਹੁਣ ਤਿਆਰ ਹੁੰਦੇ ਹਾਂ, ਤਾਂ ਮਿਲਦੇ ਹਾਂ ਫਿਰ ਤੁਹਾਨੂੰ ਰੈਡੀ ਹੋ ਕੇ। ਲੋ ਗਾਇਜ਼, ਹੁਣ ਅਸੀਂ ਹੋ ਗਏ ਸੀਗੇ ਰੈਡੀ। ਅਤੇ ਰੈਡੀ ਹੋਣ ਤੋਂ ਬਾਅਦ ਟਾਈਮ ਕਾਫੀ ਹੋ ਗਿਆ ਸੀਗਾ, 4 ਵੱਜ ਗਏ ਸੀ। ਅਤੇ ਅਸੀਂ ਕਿਹਾ ਪਹਿਲੇ ਕਥਾ ਕਰ ਲਈਏ। ਅਤੇ ਚਲੋ ਫਿਰ ਕਰਦੇ ਹਾਂ ਕਥਾ। ਆਪਾਂ ਕਥਾ ਕਰਨ ਵਾਸਤੇ ਹੁਣ ਲੱਗਿਆ ਜੀ ਅਸੀਂ ਕਥਾ ਕਰਨ। ਅਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਚਾਹ, ਕਿਉਂਕਿ ਚਾਹ ਪੀਣ ਦੀ ਇਜਾਜ਼ਤ ਸਾਨੂੰ ਮਿਲੀ ਹੋਈ ਸਾਡੀ ਸਾਸੂ ਮਾਂ ਕੋਲੋਂ। ਅਤੇ ਫਿਰ ਆ ਜਾਓ ਕਥਾ ਕਰਦੇ ਹਾਂ। ਜਿੱਥੇ ਅਸੀਂ ਰਹਿੰਦੇ ਹਾਂ ਨਾ, ਉੱਥੇ ਸਾਡੀ ਕਮਿਊਨਿਟੀ ਬਹੁਤ ਜ਼ਿਆਦਾ ਘੱਟ ਆ, ਅਤੇ ਮੈਨੂੰ ਨਹੀਂ ਪਤਾ ਇੱਥੇ ਕੋਈ ਕਥਾ ਕਰਦਾ ਜਾਂ ਨਹੀਂ ਕਰਦਾ, ਵਰਤ ਰੱਖਦਾ ਜਾਂ ਨਹੀਂ ਰੱਖਦਾ। ਇਸ ਕਰਕੇ ਮੈਂ ਅਤੇ ਨੇਹਾ ਦੋਨੋਂ ਹੀ ਘਰ ਮੋਬਾਈਲ ਦੇ ਉੱਤੇ ਕਥਾ ਸੁਣ ਲਈ ਦੀ ਆ, ਅਤੇ ਘਰ ਹੀ ਕਰਵਟ ਇਹ ਦੋਨੋਂ ਜਣੀਆਂ ਬਟਾ ਲੈਂਦੀਆਂ ਵਾਂ। ਅਤੇ ਚਲੋ ਫਿਰ ਕਥਾ ਸੁਣਦੇ ਹਾਂ। ਫਿਰ ਸਵਯਮ ਖਾਣਾ ਖਾਇਆ ਕਰਦੇ ਥੇ, ਏਕ ਦਿਨ ਜਬ ਕਰਵਾ ਚੌਥ ਕਾ ਵਰਤ ਆਇਆ, ਤੋ ਕਰਵਾ ਆਪਣੇ ਸਸੁਰਾਲ ਸੇ ਮਾਇਕੇ ਆਈ ਹੋਈ ਥੀ। ਸ਼ਾਮ ਕੋ ਜਬ ਭਾਈ ਖਾਣਾ ਖਾਣੇ ਬੈਠੇ, ਤੋ ਆਪਣੀ ਬਹਿਨ ਸੇ ਵੀ ਖਾਣੇ ਕਾ ਆਗ੍ਰਹ ਕਰਨੇ ਲਗੇ। ਲੇਕਿਨ ਬਹਿਨ ਨੇ ਬਤਾਇਆ ਕਿ ਆਜ ਉਸਕਾ ਕਰਵਾ ਚੌਥ ਕਾ ਨਿਰਜਲਾ ਵਰਤ ਹੈ, ਔਰ ਵਹ ਖਾਣਾ ਚੰਦਰਮਾ ਕੋ ਅਲਗ ਦੇ ਕਰ ਹੀ ਖਾਏਗੀ। ਆਪਣੀ ਬਹਿਨ ਸੁਹਾਗਨ ਕਰਵੜਾਏ, ਤੇਰੀ ਨਾ ਤੁਮ ਚੜਕੜਾ, ਤੇਰੀ ਨਾ ਵਾਣ ਪੈਰ ਪਾਈ ਨਾ, ਸੁੱਤੀ ਲਗਾ ਪਾਈ ਨਾ, ਸੁੱਤੜਾ ਮਨਾਈ ਨਾ, ਸੁੱਤੜਾ ਜਗਾਈ ਨਾ, ਲਵੇ ਪਾਣੀ ਪੀਣਾ, ਕੁੜੀਏ ਕਰਵੜਾ ਲੈ, ਸਰਬ ਸੁਹਾਗਨ ਕਰਵੜਾ।
ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਕਥਾ ਕਰਨ ਤੋਂ ਬਾਅਦ ਸਾਨੂੰ ਚਾਹ ਪੀਣ ਦੀ ਮੰਮੀ ਨੇ ਛੁੱਟ ਦਿੱਤੀ ਹੋਈ ਸੀਗੀ ਅਤੇ ਹੁਣ ਅਸੀਂ ਲੱਗੇ ਹਾਂ ਚਾਹ ਪੀਣ ਅਤੇ ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਚਾਹ ਪੀਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਇੰਜੋਏ ਕੀਤਾ, ਰੀਲਸ ਬਣਾਈਆਂ ਜਿਹਦੇ ਨਾਲ ਕਿੱਦਾਂ ਟਾਈਮ ਬੀਤ ਗਿਆ ਪਤਾ ਹੀ ਨਹੀਂ ਚੱਲਿਆ। ਅਤੇ ਚਲੋ ਥੋੜ੍ਹਾ ਜਿਹਾ ਤੁਹਾਨੂੰ ਵੀ ਝਲਕ ਦਿਖਾਉਂਦੇ ਹਾਂ ਅਸੀਂ ਕੀ ਕੀਤਾ। ਸਾਨੂੰ ਦੇਖਣਾ ਵੀ ਨਹੀਂ ਆਉਂਦਾ, ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਦੇਖਣਾ ਵੀ ਨਹੀਂ ਆਉਂਦਾ। ਲਓ ਜੀ ਆ ਗਈ ਆਪਣੀ ਅਸਲੀ ਪੋਸ਼ਾਕ ਦੇ ਵਿੱਚ, ਇਹ ਵਾਪਸ ਚੱਲੀ ਆ ਘਰ ਅਤੇ ਰੈਡੀ ਹੋ ਗਿਆ ਘਰ ਜਾਣ ਵਾਸਤੇ, ਅਤੇ ਹੁਣ ਜਾਏਗੀ ਘਰ। ਮੇਰਾ ਦਿਲ ਨਹੀਂ ਲੱਗਣਾ, ਹਲੇ ਬਹੁਤ ਟਾਈਮ ਪਿਆ ਵਾ ਇਕੱਲਿਆਂ ਦਾ ਫਿਰ ਔਖਾ ਹੋ ਜਾਂਦਾ ਨਾ, ਟਾਈਮ ਨਹੀਂ ਸਪੈਂਡ ਹੁੰਦਾ ਹੈਗਾ। ਅਤੇ ਹੁਣ ਫਿਰ ਫਿਰ ਕੀ ਹੋਇਆ, ਹੁਣ ਇਹਨੇ ਵੀ ਆਪਣੇ ਘਰ ਦਾ ਦੇਖਣਾ, ਇਹਨੇ ਵੀ ਸਾਰਾ ਕੁਛ ਕਰਨਾ ਹੁੰਦਾ, ਅਤੇ ਫਿਰ ਮੈਂ ਇਹਨੂੰ ਰੋਕ ਵੀ ਨਹੀਂ ਸਕਦੀ। ਅਤੇ ਚਲੋ ਫਿਰ ਇਹ ਚੱਲਦੀ ਆ, ਅਤੇ ਫਿਰ ਬਾਅਦ ਵਿੱਚ ਆਪਾਂ ਮਿਲਦੇ ਹਾਂ। ਓਕੇ ਬਾਏ ਬਾਏ। ਨੇਹਾ ਚਲੀ ਗਈ ਆ ਹੁਣ, ਹੁਣ ਮੈਂ ਦਾਲ ਚਾਵਲ ਲੱਗੀ ਹਾਂ ਬਣਾਉਣ। ਜਿੱਦਾਂ ਕਿ ਤੁਹਾਨੂੰ ਪਤਾ ਟ੍ਰੈਡੀਸ਼ਨਲ ਖਾਣਾ ਬਣਦਾ ਹੈ ਇਸ ਦਿਨ, ਨੱਖਾ ਲੱਗੇ ਹਾਂ ਖਾਣਾ ਬਣਾਉਣ। ਉਸ ਤੋਂ ਬਾਅਦ ਦੇਖਦੇ ਚੰਦਰਮਾ ਕਿੰਨੇ ਵਜੇ ਤੱਕ ਆਉਂਦਾ। ਹੁਣ ਇਸ ਵੇਲੇ ਤੱਕ ਤਾਂ ਐਨਰਜੀ ਵੀ ਲੋਅ ਹੋ ਜਾਂਦੀ ਆ, ਹੁਣ ਵੈਸੇ ਵੀ ਉਹ ਚਲੇ ਗਈ ਆ ਅਤੇ ਹੁਣ ਦਿਲ ਵੀ ਨਹੀਂ ਲੱਗਦਾ ਪਿਆ ਹੈਗਾ। ਅਤੇ ਚਲੋ ਫਿਰ ਗਾਈਜ਼, ਆਂਟੀ ਨੇ ਦਿੱਤਾ ਸੀ, ਆ ਦੇਖੋ ਮੈਨੂੰ ਨਹੀਂ ਪਤਾ ਕਿੱਦਾਂ ਜੋੜ ਲੀਗਾ। ਜੋੜ ਕੇ ਦੇਖ, ਕੋਸ਼ਿਸ਼ ਕਰਿਆ ਕਰ, ਦਿਮਾਗ ਲਾਈਦਾ ਆ। ਹੁੰਦਾ ਆ ਗਈ ਮੈਮ ਨੀ, ਫਿਰ ਹੁੰਦਾ ਨਹੀਂ। ਇਹਨੂੰ ਕੀ ਕਹਿੰਦੇ ਆ? ਪਜ਼ਲ ਪਜ਼ਲ ਸੋਲਵ ਕਰਨਾ ਕਹਿੰਦੇ ਆ। ਪਜ਼ਲ ਤਾਂ ਤੈਨੂੰ ਕੋ ਸੋਲਵ ਹੁੰਦਾ ਨਹੀਂ ਪਿਆ ਹਨਾ? ਪਜ਼ਲ ਨਹੀਂ ਹੈ। ਕੀ ਆ ਇਹ ਪਜ਼ਲ? ਹੁੰਦੀ ਇੱਕ ਬਾਕਸ ਹੁੰਦਾ ਪਜ਼ਲ ਦਾ। ਕੀ ਆ ਫਿਰ ਇਹ? ਮੈਨੂੰ ਉਹ ਦੇਖ, ਛੋਟਾ ਜਿਹਾ ਵੀ ਲਿਆ ਕੇ ਦਿਖਾ। ਆ ਛੋਟੇ ਵਾਲਾ ਵਾ, ਛੋਟੇ ਵਾਲਾ ਦੇਖ ਬਣ ਹੁੰਦਾ ਆ ਜਾਂਦਾ ਵਾਲਾ। ਆ ਮੈਂ ਇਦਾਂ ਕਦੇ ਬਣਿਆ ਆ ਸਹੀ ਬਣ ਜਾਂਦਾ ਛੇਤੀ ਚ ਬਣ ਜਾਂਦਾ। ਗਾਇਸ ਟਾਈਮ ਪਾਸ ਕਰਨਾ ਹੁਣ, ਰਿੱਧੀ ਦੇ ਨਾਲ ਹੀ ਟਾਈਮ ਪਾਸ ਕਰਦੀ ਪਈ ਆ। ਰਾਤ ਦੇ ਹੋ ਗਿਆ ਜੀ 9:15 ਅਤੇ ਚੰਦਰਮਾ ਆਉਣ ਦੇ ਕੋਈ ਆਸਾਰ ਨਹੀਂ ਹੈਗੇ, ਕਿਉਂਕਿ ਬੱਦਲ ਹੋਏ ਪਏ ਆ ਰੱਜ ਕੇ। ਹਰ ਵਾਰੀ ਹੋ ਜਾਂਦੇ ਆ ਇੱਥੇ ਤੇ ਨਾ, ਹਰ ਵਾਰ ਬੱਦਲ ਹੋ ਜਾਂਦੇ ਆ। ਮੈਨੂੰ ਹਰ ਵਾਰ ਇਹੀ ਹੁੰਦਾ ਕਿ ਪਤਾ ਨਹੀਂ ਆਉਣਾ ਨਹੀਂ ਆਉਣਾ, ਆਉਣਾ ਨਹੀਂ ਆਉਣਾ। ਲਾਸਟ ਟਾਈਮ ਜਦ ਤੱਕ ਆ ਨਹੀਂ ਜਾਂਦਾ, ਜੇ ਨਾ ਆਵੇ ਫਿਰ ਸਾਨੂੰ ਇੰਡੀਆ ਫੋਨ ਕਰਨਾ ਪੈਂਦਾ। ਇੰਡੀਆ ਵੀ ਮੈਂ 10:30-11 ਵਜੇ ਫੋਨ ਲਾਉਂਦੀ ਹਾਂ ਡੀਕ ਕੇ, ਕਿਉਂਕਿ ਹੁੰਦਾ ਨਾ ਕਿ ਜਿੱਥੇ ਅਸੀਂ ਰਹਿੰਦੇ ਉੱਥੇ ਨਿਕਲ ਆਵੇ ਤਾਂ ਸਭ ਤੋਂ ਵਧੀਆ, ਜੇ ਨਾ ਨਿਕਲੇ ਫਿਰ ਤਾਂ ਤੁਹਾਨੂੰ ਪਤਾ ਹੀ ਆ। ਅਤੇ ਗੌਰਵ ਦੇਖਣ ਗਏ ਹੋਏ ਆ, ਰੋਟੀ ਸਬਜ਼ੀ ਮੈਂ ਬਣਾ ਲਈ ਹੋਈ ਆ, ਹੁਣ ਮੈਂ ਫ੍ਰੀ ਹੋ ਚੁੱਕੀ ਹਾਂ ਕੰਮ ਕਰਕੇ। ਰਿੱਧੀ ਮਾਰੇ ਉਹਨਾਂ ਨੂੰ ਭੁੱਖ ਲੱਗੀ ਆ, ਬਸ ਹੁਣ ਇਹ ਕਹਿੰਦੇ ਆ ਕਿ ਸਾਨੂੰ ਰੋਟੀ ਬਣਾ ਦੇ। ਅਤੇ ਚਲੋ ਆਪਾਂ ਹੁਣ, ਮੈਂ ਹੁਣ ਇਹਨਾਂ ਨੂੰ ਰੋਟੀ ਬਣਾ ਕੇ ਦਿੰਦੀ ਹਾਂ ਜਦ ਤੱਕ ਸ਼ਾਇਦ ਚੰਦਰਮਾ ਆ ਵੀ ਜਾਵੇ। ਚਲੋ ਫਿਰ ਮਿਲਦੇ ਹਾਂ ਜੇ ਚੰਦਰਮਾ ਆਉਂਦਾ। ਤੇ ਰਾਤ ਦੇ 10:10 ਹੋ ਗਏ ਆ, ਹਲੇ ਤੱਕ ਚੰਦਰਮਾ ਨਹੀਂ ਆਇਆ ਹੈਗਾ, ਤੇ ਲੱਗਦਾ ਆਉਣਾ ਵੀ ਨਹੀਂ ਹੈਗਾ। ਬੱਦਲ ਬਹੁਤ ਜ਼ਿਆਦਾ ਹੋਏ ਹੋਏ ਆ, ਹਵਾ ਚੱਲਦੀ ਪਈ ਆ, ਅਤੇ ਦੇਖਦੇ ਹਾਂ ਇੱਕ ਘੰਟਾ ਹੋਰ ਵੇਟ ਕਰਦੇ ਨੇ ਅਤੇ ਫਿਰ ਇੰਡੀਆ ਫੋਨ ਕਰਾਂਗੇ। ਹੁਣ ਤਾਂ ਭੁੱਖ ਤਾਂ ਨਹੀਂ ਪਰ ਪਿਆਸ ਬਹੁਤ ਲੱਗੀ ਆ। ਵੇਟ ਕਰਕੇ ਕਿਹੜੇ ਟਾਈਮ ਚੰਦਰਮਾ ਆਵੇ ਅਤੇ ਖਾਣਾ ਖਾਈਏ ਅਤੇ ਸੋਈਏ। ਹੁਣ ਤਾਂ ਅੱਖਾਂ ਬੰਦ ਹੁੰਦੀਆਂ ਪਈਆਂ। ਚਲੋ ਦਿੰਦੇ ਹਾਂ ਤੁਹਾਨੂੰ ਅਪਡੇਟ ਇੱਥੇ ਚੰਦਰਮਾ ਆਇਆ ਜਾਂ ਨਹੀਂ ਆਇਆ। ਅਤੇ ਗਾਇਜ਼ ਰਾਤ ਦੇ 11:15 ਹੋ ਗਏ ਸੀ, ਚੰਦਰਮਾ ਦਾ ਨਾਮ ਅਤੇ ਨਿਸ਼ਾਨ ਬਿਲਕੁਲ ਨਹੀਂ ਸੀਗਾ। ਅਤੇ ਗੌਰਵ ਨੇ ਹਾਰ ਕੇ ਆਪਣੇ ਛੋਟੇ ਬ੍ਰਦਰ ਨੂੰ ਸਪੇਨ ਫੋਨ ਲਗਾਇਆ, ਕਿਉਂਕਿ ਸਪੇਨ ਜੋ ਪੈ ਜਾਂਦਾ ਯੂਰੋਪ ਦੇ ਵਿੱਚ, ਅਤੇ ਫਿਰ ਉਹ ਕਹਿੰਦੇ ਕਿ ਚੱਲ ਯੂਰੋਪ ਦੇ ਵਿੱਚ ਹੀ ਆ ਸਪੇਨ, ਅਤੇ ਇੱਥੇ ਚੰਦਰਮਾ ਫੋਨ 'ਤੇ ਦੇਖ ਲਾ। ਫਿਰ ਚੰਦਰਮਾ ਫੋਨ 'ਤੇ ਹੀ ਦੇਖ ਕੇ ਅਤੇ ਰਾਤ ਦੇ 11:30 ਵਜੇ ਮੈਂ ਵਰਤ ਖੋਲਿਆ। ਹੋਰ ਅੱਧਾ ਘੰਟਾ ਨਾ ਵਰਤ ਖੋਲਦੀ ਅਤੇ ਅਗਲਾ ਦਿਨ ਚੜ੍ਹ ਜਾਣਾ ਸੀ, ਇਸ ਕਰਕੇ ਮੈਂ ਫਿਰ ਵਰਤ ਖੋਲ ਲਿਆ ਮੋਬਾਈਲ ਦੇ ਵਿੱਚ ਦੇਖ ਕੇ ਅਤੇ ਪਾਣੀ ਪੀਤਾ। Let's see.
ਇੱਥੇ ਗਾਇਸ ਚੰਦਰਮਾ ਆਇਆ ਹੀ ਨਹੀਂ, ਹਾਰ ਕੇ ਫਿਰ ਮੈਨੂੰ ਸਪੇਨ ਹੀ ਫੋਨ ਲੈਣਾ ਪਿਆ। ਚਲੋ ਗਾਇਸ ਆਪਾਂ ਮਿਲਦੇ ਹਾਂ ਅਗਲੇ ਵੀਕਐਂਡ, ਤਦ ਤੱਕ ਲਈ ਥੈਂਕਸ ਫੋਰ ਵਾਚਿੰਗ, ਮੈਂ ਲੱਗੀ ਹਾਂ ਰੋਟੀ ਖਾਣ। ਬਾਏ ਐਂਡ ਪਲੀਜ਼ ਸਬਸਕ੍ਰਾਈਬ ਮਾਈ ਚੈਨਲ।